रमनदीप सिंह, जसविंदर सिंह ते लवप्रीत सिंह तिहाड़ जेल दे विचों बाहर आउंदे ने। अज असी मौजूद हाँ पिंड जटाणा कलां जिला मानसा विखे। हाँ जी, मोटर सिंह भी नाल लगी नाल ही सी, मतलब थाना जी जी जी। हाँ जी, उत्थे अंदर ले जाए गए सानू जी, उदो फोन फान बंद करते हटे जी। 20 रुपये लैके दे के नहीं, किसी ने भेजा जी। हाँ, ये चीज ये पुछी जी, पुछी गई मतलब भी आप दे कहते आए हो या किसी दे भी मतलब होर दे कहते आए हो। मुंडा जसविंदर सिंह इहदे घर दे हालात देख सकदे हो, बाप दा साया सिर ते नहीं ते इह खोए दी सेवा करन टिकरी बॉर्डर ते गए सी। जे कोई सेवा भावना करे, खोआ लैके जाए, लकड़ा की सेवा करे, जा कोई पानी लैके जाए, ओनू कह देना भी तू खालिस्तानी। अं दस रहे थी उन्हें कोई 20-21 साल का कोई नौजवान गुम हो गया जी, वो रिपोर्ट लिखा गए थी 7-8 जने जी, खुद ट्रैक्टर लैके। हाँ, जो रिपोर्ट लिखा गए जी उन्होंने भी वो कहें साढ़े ते मतलब FIR दर्ज कर दी गई। सत श्री अकाल जी, मैं रतनदीप सिंह धालीवाल ते तुसी देख रहे हो RMB टैलीविज़न। 26 जनवरी 2021 की घटना तो बाद, लाल किले की घटना तो बाद, कुछ नौजवानों नू पुलिस चकदी है ते वखो वख थाणियां दे विच जेलां दे विच डक्या जांदा गा। उस तो बाद किसान जथेबंदियां वल्लों एक लीगल पैनल भी बनदा गा, समाज सेवी कुछ NGO जां आपां वकील कह लईए उन्हां वल्लों भी एक लीगल प्रोसीजर दे थ्रू नौजवानों नू बाहर लियाउण दीआं गल्लां कहीआं जांदीआं ते कुछ नौजवानों नू बाहर लियाया जांदा ते इह प्रोसीजर हजे भी चल रहा गा। लिस्टां बन रहीआं गईआं, जिहड़ीआं लिस्टां बणीआं गईआं उन्हां दे उत्ते कारवाई चल रही है। इस दे चलदे होए 3 नौजवान जिला मानसा तहसील सरदूरगढ़ पिंड जटाणा कलां दे रमनदीप सिंह, जसविंदर सिंह ते लवप्रीत सिंह तिहाड़ जेल दे विचों बाहर आउंदे ने। अज असी मौजूद हाँ पिंड जटाणा कलां जिला मानसा विखे, इन्हां नौजवानों दे नाल गलबात करांगे, इन्हां दे परिवार नाल मिलावांगे ते असल दे विच जानण दी कोशिश करांगे भी इह नौजवान उत्थे किवें पहुँचदे आ जिथों इन्हां नूं पुलिस चकदी है, ते जिहड़े पिंड दे इन्हां दी पंचायत आ जां इन्हां दे मापे आ उन्हां नाल भी गलबात करन दी कोशिश करांगे, गलबात करावांगे भी असल दे विच असल कहानी की सी ते जेल दे अंदर इन्हां नूं कोई कुट्टिया गया, मारिया गया जां कोई तकलीफ होई ते उस तों बाद इह बाहर किवें आए ने ते की इन्हां ते धारावां लगियां गईआं। मिलांगे इन्हां तिन्ने नौजवानां दे नाल, एक नौजवान अज पिंड तो बाहर है उहदे नाल भी असी राबता करांगे, उहनूं बुलाया होया गा नहीं, असी जिहड़े पिंड आ उत्थे जाण दी कोशिश करांगे, उहनूं भी मिलांगे रमनप्रीत सिंघ नूं। साढ़े नाल हुण 2 नौजवान ने जिहड़े लवप्रीत सिंघ ते जसविंदर सिंघ, उह मौजूद रहणगे। आपां इहनां दे घर चलदे हां ते इहनां दे नाल करदे हां गल्लबात। दर्शको, हुण असी मौजूद हाँ जसविंदर सिंह ते लवप्रीत सिंह दे नाल। आ मुंडा जसविंदर सिंह इहदे घर च मौजूद आ, ये उन्हां दे माता जी आ, ये लवप्रीत सिंह आ, जिहड़े नौजवानां नूं पुलिस 26 तरीक नूं चकदी आ। तुसीं थोड़ा जिहा मैनूं ये दस दिओ भी किन्नी तरीक नूं तुहानूं चक्किआ गया ते कित्थों चक्किआ गया? सानूं जी 26 तरीक नूं चक्किआ गया नवजगढ़ थाने दे कोल जी। ते मतलब कि उत्थे पुलिस नूं मतलब राह पुछदे सी जी, उत्थे सानूं मतलब राह पुछण दे नाल ते उदों बाद सानूं कहिंदे अगे मोटरसाइकिल दी कापी वगैरह है ये कह के ते मतलब थाने च लै गए जी। उदू बाद मतलब दूजे दिन लिजा के होर थाने जी परचा पा के कोर्ट च पेश किया गया मतलब जी। हाँ जी, कौन कौन सी तुसी बाय नेम दस दो थोड़ा जिहा, कौन कौन सी थोड़े नाल? एक तां मैं खुद सी, एक लवप्रीत सिंह सी, एक साडा यार दोस्त होर सी रमनदीप सिंह जी। रमनदीप सिंह, हाँ जी। ते किस दिन गए हो तुसी इत्थों पिंडों, किदन तुरे हो, किदन पहुंचे हो ते किवें गए सीगे तुसी? असीं जी इत्थों 25 तरीक नूं गए सी जी, मतलब अपना उत्थे किसानी संघर्ष दे विच जी, ते उत्थे मतलब लंगर दी सेवा साडे पिंड वल्लों मतलब खोए दी सेवा कीती गई जी, ते उत्थे मतलब रिहास कीती जी, ते 26 तरीक नूं विच उहदे शामिल होए सी जी। लवप्रीत, तुसीं वी इहनां दे नाल गए हो? हाँ जी। ते की कादी सेवा चलदी सी उत्थे तुहाडी? खोए दी। खोए दी सेवा चलदी सी ते किहड़े बॉर्डर ते गए हो तुसीं? टिकरी जी। टिकरी, माता जी तुहानूं किदन पता लगदा गा वी मुंडिआं नूं चक लिआ, मुंडे जेल च ने?
ਸਾਨੂੰ ਜੀ ਤੀਜੀ ਚੌਥੀ ਸਾਨੂੰ ਪਤਾ ਲੱਗਿਆ ਜੀ ਗੁਰਬਾਜ ਸਿੰਘ ਨੇ ਦੱਸਿਆ ਜੀ ਗੁਰਬਾਜ ਸਿੰਘ ਨੇ ਮੈਂ ਇੱਥੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਸਾਡੇ ਨਾਲ ਗੁਰਬਾਜ ਸਿੰਘ ਵੀ ਮੌਜੂਦ ਆ ਗੁਰਤੇਜ ਸਿੰਘ ਇਹ ਉਹ ਨੌਜਵਾਨ ਆ ਜਿਹੜੇ ਇਹਨਾਂ ਦੇ ਨਾਲ ਸੀ ਅਤੇ ਪਹਿਲਾਂ ਵੀ ਜਾਂਦੇ ਰਹਿੰਦੇ ਆ ਉੱਥੇ ਦਿੱਲੀ ਮੋਰਚੇ ਦੇ ਉੱਤੇ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਬਾਈ ਸਾਰੀ ਦੱਸ ਦਿਓ ਕਿਵੇਂ ਕੀ ਗੱਲਬਾਤ ਬਣੀ ਆ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਕਹਿਤਾ ਵੀ ਅਸੀਂ ਬੋਲਣਾ ਘੱਟ ਆ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ ਵੀ ਮੁੰਡਿਆਂ ਨੂੰ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਖਾਸ ਕਰਕੇ ਮੁੰਡਾ ਜਸਵਿੰਦਰ ਸਿੰਘ ਇਹਦੇ ਘਰ ਦੇ ਹਾਲਾਤ ਦੇਖ ਸਕਦੇ ਹੋ ਬਾਪ ਦਾ ਸਾਇਆ ਸਿਰ 'ਤੇ ਨਹੀਂ ਅਤੇ ਇਹ ਖੋਏ ਦੀ ਸੇਵਾ ਕਰਨ ਟਿੱਕਰੀ ਬਾਰਡਰ 'ਤੇ ਗਏ ਸੀ ਇੱਕ ਗੱਲ ਹੋਰ ਦੱਸਿਓ ਪਹਿਲੀ ਵਾਰ ਦਿੱਲੀ ਗਏ ਹੋ ਕਿ ਪਹਿਲਾਂ ਵੀ ਕਦੇ ਗਏ ਸੀ ਦਿੱਲੀ ਕਿਸਾਨੀ ਸੰਘਰਸ਼ ਨੂੰ ਛੱਡ ਕੇ ਨਹੀਂ ਜਮਾਂ ਪਹਿਲੀ ਵਾਰ ਹੀ ਸੀ ਪਹਿਲੀ ਵਾਰੀ ਗਏ ਸੀ ਹਾਂਜੀ ਠੀਕ ਹੈ ਹਾਂਜੀ ਅਤੇ ਤੁਸੀਂ ਜੀ ਹਾਂਜੀ ਪਹਿਲੀ ਵਾਰ ਹੀ ਗਏ ਜੀ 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 ਬਾਈ ਜੀ ਕਿਹੜੀਆਂ ਤਾਰਾਂ ਲੱਗੀਆਂ ਗੀਆਂ ਇਹਨਾਂ 'ਤੇ ਇਹਨਾਂ 'ਤੇ ਲੱਗੀ ਹੈ ਜੀ 148 149 353 ਜੀ ਅਤੇ 392 ਜੀ 187 ਲੱਗੀ ਹੈ ਜੀ ਜੀ ਇਹਨਾਂ 'ਤੇ ਇਹ ਤਾਰਾਂ ਲੱਗੀਆਂ ਹੋਈਆਂ ਜੀ ਜੀ ਅਤੇ ਕਿਹੜੇ ਵਕੀਲ ਸਾਹਿਬ ਨੇ ਇਹਨਾਂ ਨੂੰ ਬਾਹਰ ਲੈ ਕੇ ਆਉਂਦਾ ਉਹ ਵਿਕਾਸ ਜਾਦਵ ਅਤੇ ਅਮਰਵੀਰ ਭੁੱਲਰ ਸਿੰਘ ਹੈ ਜੀ ਉਹ ਵਕੀਲ ਨੇ ਜੀ ਉਹਨਾਂ ਨੇ ਸਾਡੀ ਹੈਲਪ ਕੀਤੀ ਹੈ ਸਾਨੂੰ ਫੋਨ ਕਰਕੇ ਅਤੇ ਉਹਨਾਂ ਨੇ ਦੱਸਿਆ ਸੀਗਾ ਵੀ ਐਂ ਕਰਕੇ ਵੀ ਉਹ ਥਾਣੇ ਦੇ ਵਿੱਚ ਨੇ ਵੀ ਇਹਨਾਂ 'ਤੇ ਪਰਚਾ ਪਾ ਤਾ ਅਸੀਂ ਉਹਨਾਂ ਨੂੰ ਮਿਲੇ ਹਾਂ ਜੀ ਜਾ ਕੇ ਇੱਥੋਂ ਜਦੋਂ ਅਸੀਂ ਉਹਨਾਂ ਨੂੰ ਮਿਲੇ ਉਹਨਾਂ ਨੇ ਸਾਨੂੰ ਮੰਨ ਲਓ ਵੀ ਚਾਹ ਪਾਣੀ ਵੀ ਛਕਾਇਆ ਉਹਨਾਂ ਨੇ ਸਾਡਾ ਦਿਲ ਧਰਾਇਆ ਵੀ ਤੁਹਾਡੇ ਕੋਈ ਫੀਸ ਨਹੀਂ ਫ੍ਰੀ ਕੇਸ ਲੜਾਂਗੇ ਅਸੀਂ ਅਤੇ ਬੱਚਿਆਂ ਦੀ ਸਾਂਭ ਸੰਭਾਲ ਵਾਸਤੇ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਜੀ ਜੀ ਹਾਂਜੀ ਜੀ ਇੱਕ ਜਸਵਿੰਦਰ ਮੈਨੂੰ ਇਹ ਦੱਸੋ ਵੀ ਜਦੋਂ ਤੁਹਾਨੂੰ ਪੁਲਿਸ ਚੱਕਦੀ ਆ ਤੁਹਾਨੂੰ ਉਹ ਲੋਕੇਸ਼ਨ ਦਾ ਪਤਾ ਵੀ ਉਹ ਥਾਂ ਕਿਹੜੀ ਸੀ ਅਤੇ ਤੁਸੀਂ ਪੁਲਿਸ ਦੇ ਮਤਲਬ ਪੁਲਿਸ ਦੀ ਨਿਗਾਹ ਦੇ ਵਿੱਚ ਕਿਵੇਂ ਪਏ ਹੋ ਤੁਸੀਂ ਅਸੀਂ ਜੀ ਮਤਲਬ ਨਵਜੀਗੜ੍ਹ ਥਾਣੇ ਦੀ ਲੋਕੇਸ਼ਨ ਹੈ ਜੀ ਉੱਥੇ ਜੀ ਉੱਥੇ ਸਾਨੂੰ ਮਤਲਬ ਚੱਕਿਆ ਗਿਆ ਜੀ ਜੀ ਹਾਂਜੀ ਨਹੀਂ ਤੁਸੀਂ ਉੱਥੇ ਕੀ ਕਰ ਰਹੇ ਸੀ ਤੁਸੀਂ ਮਾਰਚ ਦੇ ਵਿੱਚ ਸੀ ਜਿਹੜਾ ਟਰੈਕਟਰ ਮਾਰਚ ਨਿਕਲਿਆ ਸੀ ਕਿ ਪਾਸੇ ਸੀ ਕਿਵੇਂ ਕੀ ਗੱਲ ਬਣੀ ਨਹੀਂ ਮਤਲਬ ਅਸੀਂ ਰਸਤਾ ਭੁੱਲ ਗਏ ਸੀ ਉਹ ਪੁੱਛ ਰਹੇ ਸੀ ਨੈੱਟ ਬੰਦ ਹੋਣ ਕਰਕੇ ਜੀ ਅਸੀਂ ਖੁਦ ਪੁਲਿਸ ਕੋਲੇ ਗਏ ਮਤਲਬ ਰਸਤਾ ਪੁੱਛਣ ਜੀ ਅੱਛਾ ਤੁਸੀਂ ਪੁਲਿਸ ਕੋਲੇ ਗਏ ਹਾਂਜੀ ਰਸਤਾ ਪੁੱਛਣ ਹਾਂਜੀ ਜੀ ਅਤੇ ਉਹਨਾਂ ਨੇ ਮਤਲਬ ਰਸਤਾ ਤਾਂ ਸਾਨੂੰ ਦੱਸਿਆ ਨਹੀਂ ਜੀ ਮਤਲਬ ਇਹ ਕਾਰਵਾਈ ਪਾਤੀ ਸਾਨੂੰ ਦੰਗੇ ਨਾਲ ਜੋੜ ਦਿੱਤਾ ਗਿਆ ਪਰਚ ਵਗੈਰਾ ਪਾਤਾ ਜੀ ਅਤੇ ਤੁਹਾਨੂੰ ਉੱਥੋਂ ਚੱਕ ਕੇ ਫਿਰ ਕਾਹਦੇ 'ਚ ਲੈ ਕੇ ਗਏ ਮੋਟਰਸਾਈਕਲ ਵੀ ਨਾਲ ਹੀ ਲੈ ਗਏ ਤੁਹਾਡਾ ਹਾਂਜੀ ਮੋਟਰਸਾਈਕਲ ਵੀ ਨਾਲ ਲੈ ਗਏ ਜੀ ਨਾਲ ਹੀ ਸੀ ਮਤਲਬ ਥਾਣਾ ਜੀ ਉੱਥੇ ਜੀ ਹਾਂਜੀ ਉੱਥੇ ਅੰਦਰ ਲਿਜਾਇਆ ਗਿਆ ਸਾਨੂੰ ਜੀ ਉਦੋਂ ਬਾਅਦ ਫੋਨ ਬੰਦ ਕਰਤੇ ਸਾਡੇ ਜੀ ਜੀ ਹਾਂਜੀ ਅਤੇ ਕੁਛ ਉਹਨਾਂ ਨੇ ਮਾਰਿਆ ਕੁੱਟਿਆ ਜਾਂ ਕੋਈ ਹੋਰ ਗੱਲ ਬਾਤ ਕਰੀ ਤੁਹਾਡੇ ਨਾਲ ਕੋਈ ਇੱਦਾਂ ਦਾ ਵਿਵਹਾਰ ਕਰਿਆ ਕੁਛ ਗਲਤ ਬੋਲਿਆ ਗਿਆ ਨਹੀਂ ਜੀ ਮਤਲਬ ਕੁੱਟਿਆ ਮਾਰਿਆ ਤਾਂ ਕੋਈ ਨਹੀਂ ਗਾ ਜੀ ਜੀ ਹਾਂਜੀ ਇਹ ਜੀ ਕੋਈ ਗੱਲ ਨਹੀਂ ਐਸੇ ਐਂ ਪੁੱਛੇ ਜ਼ਰੂਰ ਗਿਆ ਜੀ ਸਾਨੂੰ 20 ਰੁਪਏ ਲੈ ਕੇ ਦੇ ਕੇ ਤਾਂ ਨਹੀਂ ਕਿਸੇ ਨੇ ਭੇਜਿਆ ਜੀ ਹਾਂ ਇਹ ਚੀਜ਼ ਇਹ ਪੁੱਛੀ ਜੀ ਪੁੱਛੀ ਗਈ ਮਤਲਬ ਵੀ ਆਪਦੇ ਕਹਿਣ 'ਤੇ ਆਇਓ ਜਾਂ ਕਿਸੇ ਦੇ ਵੀ ਮਤਲਬ ਹੋਰ ਦੇ ਕਹਿਣ 'ਤੇ ਆਇਓ ਅਸੀਂ ਆਪਦੇ ਕਹਿਣ 'ਤੇ ਗਏ ਸੀ ਇਹ ਜੀ ਕੋਈ ਗੱਲ ਨਹੀਂ ਜੀ ਹਾਂਜੀ ਉਸ ਤੋਂ ਬਾਅਦ ਨਵਜਗੜ੍ਹ ਥਾਣੇ ਤੋਂ ਬਾਅਦ ਫਿਰ ਤੁਹਾਨੂੰ ਕਿੱਥੇ ਲਿਆਇਆ ਗਿਆ ਸਾਨੂੰ ਦੂਸਰੇ ਦਿਨ ਜੀ 10-11 ਦੇ ਕਰੀਬ ਜੀ ਬਾਬਾ ਹਰੀਦਾਸ ਨਗਰ ਉਹ ਥਾਣੇ 'ਚ ਲਿਜਾਇਆ ਗਿਆ ਜੀ ਉੱਥੇ ਮਤਲਬ FIR ਦਰਜ ਕੀਤੀ ਗਈ ਸਾਡੇ 'ਤੇ ਜੀ ਹਾਂਜੀ ਜਦੋਂ ਨਵਜਗੜ੍ਹ ਥਾਣੇ ਦੇ ਵਿੱਚ ਤੁਸੀਂ ਮੌਜੂਦ ਸੀਗੇ ਉਹ ਰਾਤ ਤੁਸੀਂ ਨਵਜਗੜ੍ਹ ਥਾਣੇ 'ਚ ਰਹੇ ਹੋ ਹਾਂਜੀ ਹੋਰ ਕੋਈ ਨੌਜਵਾਨ ਤੋਂ ਤੁਸੀਂ 3 ਸੀ ਹੋਰ ਕੋਈ ਨੌਜਵਾਨ ਮਤਲਬ ਹੋ ਸਕਦਾ ਜੀ ਮਤਲਬ ਜਿਹੜੇ ਕਮਰੇ 'ਚ ਅਸੀਂ ਸੀ ਉੱਥੇ ਕੇਵਲ ਅਸੀਂ 3 ਜਾਣੀ ਸੀ ਜੀ ਹਾਂਜੀ ਤੁਸੀਂ 3 ਜਾਣੇ ਸੀ ਅਤੇ ਜਿਹੜੇ ਅਗਲੇ ਥਾਣੇ 'ਚ ਲੈ ਕੇ ਗਏ ਹੋ ਅਗਲੇ ਦਿਨ ਤੁਹਾਨੂੰ ਜਿੱਥੇ ਲੈ ਕੇ ਗਏ ਆ ਉੱਥੇ ਵੀ ਸਾਨੂੰ ਕਹਿੰਦਾ ਵਾ ਵੀ ਇੱਕ ਕਮਰੇ 'ਚ ਹੀ ਰੱਖਿਆ ਜੀ ਮਤਲਬ ਜਿੱਥੇ ਮਤਲਬ ਤੁਸੀਂ 3 ਇਕੱਠੇ ਸੀਗੇ ਹੋਰਾਂ ਦਾ ਨਹੀਂ ਤੁਹਾਨੂੰ ਪਤਾ ਹਾਂਜੀ ਫਿਰ ਉਸ ਤੋਂ ਬਾਅਦ ਤੁਸੀਂ ਤਿਹਾੜ ਕਿਵੇਂ ਪਹੁੰਚੇ ਹੋ ਤਿਹਾੜ ਜੋ ਸਾਨੂੰ ਜੀ ਕੋਰਟ 'ਚ ਪੇਸ਼ ਕੀਤਾ ਗਿਆ ਉਦੋਂ ਬਾਅਦ ਸਾਨੂੰ ਦੋ ਨੂੰ ਤਾਂ ਮੈਨੂੰ ਅਤੇ ਲਵਪ੍ਰੀਤ ਸਿੰਘ ਨੂੰ ਜੀ ਇਕੱਠਿਆਂ ਨੂੰ ਭੇਜ ਦਿੱਤਾ ਗਿਆ ਜੀ ਅਤੇ ਰਮਨਦੀਪ ਸਿੰਘ ਨੂੰ ਰੱਖ ਤਾ ਜੀ ਆਪ ਖੁਦ ਕੋਲ ਜੀ ਰਿਮਾਂਡ 'ਤੇ ਇੱਕ ਦਿਨ ਵਾਸਤੇ ਰਿਮਾਂਡ 'ਤੇ ਰੱਖ ਦਿੱਤਾ ਹਾਂਜੀ ਉਸ ਤੋਂ ਬਾਅਦ ਸਾਨੂੰ ਦੋਨਾਂ ਨੂੰ ਭੇਜਤਾ ਜੀ ਰਮਨਦੀਪ ਨੂੰ ਜੋ ਰਿਮਾਂਡ 'ਤੇ ਰੱਖਤਾ ਅਤੇ ਉਦੋਂ ਬਾਅਦ ਫਿਰ ਜਦੋਂ ਅਸੀਂ ਉੱਥੇ ਐਂਟਰ ਹੋਏ ਉੱਥੇ ਵੀ ਸਾਨੂੰ ਕਈ ਆਪਦੇ ਮਤਲਬ ਇਸ ਸੰਘਰਸ਼ ਦੇ ਨਾਲ ਮਤਲਬ ਕਿਸਾਨ ਮਿਲੇ ਜੀ ਉਹਨਾਂ ਨਾਲ ਵੀ ਲਗਭਗ ਜੀ ਜਿਵੇਂ ਸਾਡੇ ਨਾਲ ਹੋਏ ਇਸ ਤਰ੍ਹਾਂ ਦੀ ਕਾਰਵਾਈ ਉਹਨਾਂ ਨਾਲ ਹੋਈ ਜੀ ਉੱਥੇ ਤਿਹਾੜ ਦੇ ਵਿੱਚ ਹੋਰ ਵੀ ਸੀ ਜਿਹੜੇ ਮਤਲਬ ਜਿਹੜੇ ਪੁਲਿਸ ਤੋਂ ਰਾਹ ਪੁੱਛ ਰਹੇ ਸੀ ਉਹਨਾਂ ਨਾਲ ਵੀ ਐਂ ਹੋਏ ਜੀ ਤਿਹਾੜ ਦੇ ਵਿੱਚ ਕੋਈ ਪਰੇਸ਼ਾਨੀ ਜਾਂ ਕੁੱਟਿਆ ਮਾਰਿਆ ਇੱਦਾਂ ਦਾ ਤਾਂ ਨਹੀਂ ਕੁਛ ਹੋਇਆ ਨਹੀਂ ਉੱਥੇ ਵੀ ਕੋਈ ਦਿੱਕਤ ਨਹੀਂ ਆਈ ਜੀ ਕੋਈ ਨਾ ਕੋਈ ਕੋਈ ਕੁੱਟਿਆ ਗਿਆ ਜੀ ਨਾ ਕੋਈ ਮਾਰਿਆ ਗਿਆ ਜੀ ਨਾ ਕੋਈ ਮਿਸਬਿਹੇਵੀਅਰ ਕੀਤਾ ਗਿਆ ਜੀ ਹਾਂ ਅਤੇ ਜਿਹੜੇ ਹੋਰ ਨੌਜਵਾਨ ਸੀ ਉਹ ਪੰਜਾਬ ਤੋਂ ਸੀ ਹਰਿਆਣੇ ਤੋਂ ਸਾਰੇ ਸੂਬਿਆਂ ਤੋਂ ਨੌਜਵਾਨ ਸੀਗੇ ਉੱਥੇ ਹਾਂਜੀ ਸਾਨੂੰ ਮਤਲਬ 1-2 ਤਾਂ ਹਰਿਆਣੇ ਤੋਂ ਮਿਲੇ ਜੀ ਅਤੇ ਜਿਵੇਂ ਬਠਿੰਡਾ ਹੋ ਗਿਆ ਜੀ ਫਾਜ਼ਿਲਕਾ ਜ਼ਿਲ੍ਹਾ ਹੋ ਗਿਆ ਫਿਰੋਜ਼ਪੁਰ ਹੋ ਗਿਆ ਜੀ ਅਤੇ ਮੋਗਾ ਅਤੇ ਲੁਧਿਆਣੇ ਜ਼ਿਲ੍ਹੇ ਤੋਂ ਲਗਭਗ ਹੋਈ ਆਪਣੇ ਸਾਰੇ ਜ਼ਿਲ੍ਹਿਆਂ ਦੇ ਸਾਨੂੰ 1-2 ਬੰਦੇ ਮਿਲੇ ਜੀ ਕਿਸੇ ਦਾ ਕੋਈ ਨਾਮ ਪਤਾ ਯਾਦ ਆ ਕਿਸੇ ਨੇ ਕੋਈ ਦੱਸਿਆ ਤੁਹਾਨੂੰ ਕਿਉਂਕਿ ਤੁਸੀਂ 3 ਬਾਹਰ ਆਏ ਹੋ ਤੁਹਾਡੇ ਨਾਲ ਹੋਰ ਵੀ ਮੁੰਡੇ ਬਾਹਰ ਆਏ ਨੇ ਨਹੀਂ ਕੇਰਾ ਤਾਂ ਅਸੀਂ ਆਏ ਜੀ ਜਮਾਨਤ ਦੇ ਬਾਕੀ ਉਦੋਂ ਬਾਅਦ ਆਏ ਹੁਣ ਤਾਂ ਕੋਈ ਕਹਿ ਨਹੀਂ ਸਕਦੇ ਹਾਂਜੀ ਉਦੋਂ ਪਹਿਲਾਂ ਵੀ ਨਹੀਂ ਕੋਈ ਬਾਹਰ ਆਇਆ ਤੁਸੀਂ ਪਹਿਲੇ ਜਿਹੜੇ ਬਾਹਰ ਉਦੋਂ ਪਹਿਲਾਂ ਤਾਂ ਨਹੀਂ ਕੋਈ ਆਇਆ ਜੀ ਬਾਹਰ ਜੀ ਉਹਨਾਂ ਨੇ ਕੋਈ ਨਾਮ ਪਤਾ ਤੁਹਾਨੂੰ ਪਤਾ ਹੈਗਾ ਕਿਸੇ ਦਾ
ਤੇ ਇੱਕ ਦਾ ਨਾਮ ਪ੍ਰਦੀਪ ਸਿੰਘ ਮੰਡੀ ਲੁਧਿਆਣੇ ਤੁਸੀਂ ਮੁੰਡਾ ਜੀ ਸ਼ਹਿਰ 'ਚ ਪੈਂਦਾ ਜੀ ਅਤੇ ਇੱਕ ਫਿਰੋਜ਼ਪੁਰ ਤੋਂ ਸੀ ਹਰਪ੍ਰੀਤ ਸਿੰਘ ਜੀ ਇੱਕ ਆਪਣਾ ਹਰਪ੍ਰੀਤ ਸਿੰਘ ਜਲੰਧਰ ਤੋਂ ਸੀ ਇੱਕ ਗੁਰਪ੍ਰੀਤ ਸਿੰਘ ਫਾਜ਼ਿਲਕਾ ਤੋਂ ਸੀ ਜੀ ਹੋਰ ਵੀ ਕਈ ਸੀ ਜਿਹੜੇ ਨਾਂ ਨਹੀਂ ਯਾਦ ਆ ਰਹੇ ਜਸਵਿੰਦਰ ਆਸਾ ਬੁੱਟਰ ਦੀ ਤੁਸੀਂ ਗੱਲ ਕਰ ਰਹੇ ਹੋ ਕਬੱਡੀ ਕਮੈਂਟੇਟਰ ਨੇ ਹਾਂਜੀ ਹਾਂਜੀ ਉਹੀ ਹੈ ਜੀ ਉਹਨਾਂ ਨੇ ਕੁਛ ਗੱਲਬਾਤ ਕਰੀ ਤੁਹਾਡੇ ਨਾਲ ਕੁਛ ਅੰਦਰ ਕੀ ਗੱਲਬਾਤ ਹੋਈ ਆ ਵੀ ਕੁਛ ਦੱਸਿਆ ਵੀ ਉਹ ਕਿਵੇਂ ਉੱਥੇ ਫਸੇ ਨੇ ਆਪਦੇ ਬਾਰੇ ਉਹਨਾਂ ਨੇ ਉਹ ਐਂ ਦੱਸ ਰਹੇ ਸੀ ਉਹਨਾਂ ਕੋਈ 20-21 ਸਾਲਾਂ ਦਾ ਕੋਈ ਨੌਜਵਾਨ ਗੁੰਮ ਹੋ ਗਿਆ ਸੀ ਉਹ ਰਿਪੋਰਟ ਲਿਖਾਉਣ ਗਈ ਸੀ 7-8 ਜਣੇ ਜੀ ਖੁਦ ਟਰੈਕਟਰ ਲੈ ਕੇ ਹਾਂ ਅਤੇ ਜੋ ਰਿਪੋਰਟ ਲਿਖਾਉਣ ਗਈ ਜੀ ਉਹਨਾਂ ਨੂੰ ਵੀ ਉਹ ਕਹਿੰਦੇ ਸਾਡੇ 'ਤੇ ਮਤਲਬ FI ਦਰਜ ਕਰ ਦਿੱਤੀ ਗਈ ਹੈ ਇਹ ਘਟਨਾ ਵਾਪਰੀ ਉਹਨਾਂ ਨਾਲ ਜੀ ਖੁਦ ਥਾਣੇ 'ਚ ਗਏ FI ਲਿਖਾਉਣ ਗਈ ਅਤੇ ਜਿਹੜੇ ਜਿਹੜੇ ਤੁਸੀਂ ਨੌਜਵਾਨਾਂ ਦੇ ਨਾਮ ਲਿਆ ਜਸਵਿੰਦਰ ਦਾ ਨਾਮ ਲਿਆ ਜਲੰਧਰ ਦਾ ਫਾਜ਼ਿਲਕਾ ਮੁੰਡੇ ਇਹ ਜਿਹੜੇ ਇਹਨਾਂ ਦੇ ਵੀ ਤੁਸੀਂ ਨਾਮ ਲਿਆ ਇਹਨਾਂ ਦੇ ਘਰੇ ਪਤਾ ਲੱਗ ਚੁੱਕਿਆ ਸੀ ਉਹ ਦੱਸ ਰਹੇ ਸੀ ਵੀ ਸਾਡੀ ਘਰੇ ਗੱਲਬਾਤ ਸਾਡੇ ਘਰਦਿਆਂ ਨੂੰ ਪਤਾ ਵੀ ਅਸੀਂ ਜੇਲ੍ਹ 'ਚ ਹਾਂ ਜੀ ਲਗਭਗ ਸਾਰਿਆਂ ਦੀ ਗੱਲ ਹੋ ਗਈ ਸੀ ਜਿੰਨੀ ਮਤਲਬ ਅੰਦਰ ਸਾਡੇ ਨਾਲ ਸੀਗੀ 10-12 ਜਣੇ ਜੀ ਹਾਂਜੀ ਅਤੇ ਵਕੀਲ ਸਾਹਿਬ ਨੂੰ ਵੀ ਤੁਸੀਂ ਦੱਸਿਆ ਵੀ ਫਲਾਣੇ ਮੁੰਡੇ ਨੇ ਅੰਦਰ ਸਾਰੀ ਗੱਲਬਾਤ ਦੱਸੀ ਹੈ ਬਾਹਰ ਹਾਂਜੀ ਹੋਈ ਹੈ ਗੱਲ ਮਤਲਬ ਮੇਰੇ ਬ੍ਰਦਰ ਹੋਰਿਆਂ ਦੀ ਉਹਨਾਂ ਦੀ ਹਾਂਜੀ ਜੀ ਹਾਂਜੀ ਕਿਵੇਂ ਕੀ ਬਾਈ ਗੱਲਬਾਤ ਹੋਈ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਸੀ ਉਹਨਾਂ ਨੇ ਦੱਸਿਆ ਸੀਗਾ ਜੀ ਜਦੋਂ ਅਸੀਂ ਗਏ ਹਾਂ ਮੈਂ ਅਤੇ ਗਰਵਾਜ਼ ਬਾਈ ਵੀ ਸੀਗਾ ਜੀ ਇੱਕ ਜਗ੍ਹਾ ਤੋਂ ਸਾਡੇ ਨਾਲ ਮੁੰਡਾ ਸੀ ਜਦੋਂ ਅਸੀਂ ਗਏ ਉਹ ਕਹਿੰਦੇ ਵੀ ਇਹ ਇਕੱਲੇ ਨਹੀਂ ਵੀ ਬਹੁਤ ਨੌਜਵਾਨ ਨੇ ਵੀ ਜਿਹੜੇ ਇੱਥੋਂ ਚੱਕ ਕੇ ਕੋਈ ਦੁੱਧ ਲੈਣ ਆਇਆ ਉਹਦੇ 'ਤੇ ਵੀ ਪਰਚਾ ਪਾਤਾ ਅਤੇ ਉਹ ਦੱਸ ਰਹੇ ਸੀ ਬੰਗਲਾ ਸਾਹਿਬ ਗੁਰਦੁਆਰੇ ਕੋਲੋਂ ਵੀ ਚੱਕ ਕੇ ਮੁੰਡੇ ਸੀਗੇ ਜਿਹੜੇ ਉਹਨਾਂ 'ਤੇ ਵੀ ਪਰਚਾ ਪਾਤਾ ਵੀ ਬਹੁਤ ਨੇ ਇਹੋ ਜਿਹੇ ਮੁੰਡੇ ਵੀ ਜਿਹੜਿਆਂ 'ਤੇ ਪਰਚਾ ਪਾਤਾ ਜੀ ਜਿਹੜੀਆਂ ਇਹ ਧਾਰਾ ਸੀ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ ਜੀ ਇਹਦੇ ਵਿੱਚੋਂ ਆਪਣੀ ਇਹਨਾਂ ਦੀ ਤਿੰਨਾਂ ਦੀ ਪਹਿਲੀ ਜਵਾਨ ਤੋਂ ਹੀ ਦੂਜਿਆਂ ਦੀ ਹੋਰ ਵੀ ਮੁੰਡੇ ਸੀਗੇ ਉਹਨਾਂ ਦੀ ਰਿਜੈਕਟ ਕਰਤੀ ਸੀ ਉਹ ਦੂਜੇ ਜੱਜ ਸਾਹਿਬ ਕੋਲ ਸੀਗੇ ਜੀ ਉਹਨਾਂ 'ਤੇ ਵੀ ਇਹੀ ਲੱਗੀ ਸੀ 147 148 149 186 188 353 332 269 ਇਹੀ ਧਾਰਾ ਸੇਮ ਇਹਨਾਂ 'ਤੇ ਹੈ ਜੀ ਇਹੀ ਉਹਨਾਂ 'ਤੇ ਲੱਗੀਆਂ ਹੋਈਆਂ ਸੀ ਉਹਨਾਂ ਦੀ ਰਿਜੈਕਟ ਕਰਤੀ ਸੀ ਇਹ ਪਹਿਲੀ ਹੈ ਜੀ ਤਿੰਨ ਜਿਨ੍ਹਾਂ 'ਤੇ ਉਹ ਹੋਏ ਸੀਗੇ ਜੀ ਹਾਂਜੀ ਵਿਕਾਸ ਯਾਦਵ ਵਕੀਲ ਆ ਜੀ ਅਤੇ ਅਮਰਵੀਰ ਭੁੱਲਰ ਉਹਨਾਂ ਨੇ ਕਰਾਈ ਹੈ ਜੀ ਕੁੱਲ ਕਿੰਨੇ ਦਿਨ ਰਹੇ ਹੋ ਤੁਸੀਂ ਉੱਥੇ ਉੱਥੇ ਸਾਨੂੰ 27 ਤਰੀਕ ਨੂੰ ਮਤਲਬ ਜੇਲ੍ਹ ਵਿੱਚ ਭੇਜਿਆ ਗਿਆ ਜੀ 9 ਤਰੀਕ ਨੂੰ 9:30 ਤਰੀਕ ਦੇ ਵਿੱਚ ਮਤਲਬ ਜੇਲ੍ਹ ਦੇ ਬਾਹਰ ਆਏ ਜੀ 12-13 ਦਿਨ ਉੱਥੇ ਰਹੇ ਨੇ ਹਾਂਜੀ 13 ਦਿਨ ਰਹੇ ਜੀ ਜੀ ਹੁਣ ਤੁਹਾਡਾ ਵਕੀਲ ਸਾਹਿਬ ਨਾਲ ਰਾਬਤਾ ਅਗਲੀ ਪੇਸ਼ੀ ਜਾਂ ਕੁਛ ਹਾਂਜੀ ਉਹਨਾਂ ਨਾਲ ਸਾਡਾ ਰਾਬਤਾ ਹੁੰਦਾ ਰਹਿੰਦਾ ਜੀ ਉਹਨਾਂ ਨੇ ਇਹ ਵੀ ਦੱਸਿਆ ਜੀ ਵੀ ਕਈ ਵਾਰੀ ਹੋਰ ਮੁੰਡੇ ਹੋਣ ਤਾਂ ਤੁਸੀਂ ਜ਼ਰੂਰ ਦੱਸਿਓ ਵੀ ਆਪਾਂ ਹੈਲਪ ਕਰਾਂਗੇ ਬਾਕੀ ਉਹਨਾਂ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਜੀ ਉਹਨਾਂ ਨਾਲ ਸਾਡੀ ਗੱਲਬਾਤ ਰੋਜ਼ ਵਾਂਗੂ ਹੁੰਦੀ ਹੈ ਜੀ ਜੇ ਮੈਂ ਇਹ ਮੁੰਡੇ ਦੀ ਗੱਲ ਕਰਦਾ ਪਹਿਲੇ ਨਹੀਂ ਬੋਲਦਾ ਕਿ ਕੋਈ ਹੋਰ ਗੱਲ ਆ ਕਿਉਂਕਿ ਚੁੱਪ ਬੈਠਾ ਪਹਿਲੇ ਨਹੀਂ ਬੋਲਦਾ ਜੀ ਇਹ ਤਾਂ ਨਾ ਸਰਦੂਲਗੜ੍ਹ ਨਹੀਂ ਲੰਘੇ ਜੀ ਪਹਿਲੀ ਵਾਰੀ ਦਿੱਲੀ ਧਰਨੇ 'ਚ ਵਗ ਗਿਆ ਸੇਵਾ ਭਾਵਨਾ ਦੇ ਤੌਰ 'ਤੇ ਗਏ ਜੀ ਇਹ ਕਿਉਂਕਿ ਵੀ ਆਪਾਂ ਮੰਨ ਲਓ ਜਦੋਂ ਕਿਤੇ ਜਾਂਦੇ ਹਾਂ ਇਹਨਾਂ ਦੇ ਅੰਦਰ ਭਾਵਨਾ ਸੀ ਖੋਆ ਕੱਢਿਆ ਸੀ ਵੀ ਆਪਾਂ ਸੇਵਾ 'ਚ ਲੰਗਰ 'ਚ ਜਾਣਾ ਹੈ ਇਹ ਟਿਕਰੀ ਬਾਰਡਰ ਦੇ ਕੋਲੋਂ ਹੀ ਇਹ ਚੱਕੇ ਆਈ ਇਹਦਾ ਸੇਵਾ ਕਰਨੀ ਗਈ ਸੀਗੀ ਜੀ ਪਿੰਡ ਵੱਲੋਂ ਚੱਲ ਰਿਹਾ ਲੰਗਰ ਉੱਥੇ ਹਾਂਜੀ ਸਾਰੇ ਨਗਰ ਕਿੰਨੀ ਹੋਈ ਸਾਰੇ ਨਗਰ ਨੇ ਸਹਿਯੋਗ ਦਿੱਤਾ ਜੀ ਦੁੱਧ ਵੀ ਗਿਆ ਜੀ ਇੱਥੋਂ ਖੋਆ ਕੱਢ ਕੇ ਵੀ ਲੈ ਕੇ ਗਏ ਸਾਰੇ ਨਗਰ ਕਿੰਨੀ ਹੁਣ ਵੀ ਸਾਰੇ ਨਗਰ ਕਿੰਨੀ ਉੱਥੇ ਮੰਨ ਲਓ ਵੀ ਮੋਰਚਾ ਲੱਗਿਆ ਹੋਇਆ ਹੈਗਾ 15-15 ਜਣਿਆਂ ਦਾ ਜਥਾ ਭੇਜਦੇ ਜੀ ਇੱਥੋਂ ਪਿੰਡੋਂ ਜੀ ਲਵਪ੍ਰੀਤ ਜੇ ਮੈਂ ਤੁਹਾਨੂੰ ਪੁੱਛਾਂ ਤੁਸੀਂ ਕੀ ਕੰਮ ਕਾਰ ਕਰਦੇ ਹੋ ਖੇਤੀ ਕਰਦੇ ਜੀ ਖੇਤੀਬਾੜੀ ਕਰਦੇ ਹੋ ਕੋਈ ਤੁਹਾਨੂੰ ਕੁਛ ਕਿਹਾ ਗਿਆ ਹੋਵੇ ਜਾਂ ਡਰਾਇਆ ਧਮਕਾਇਆ ਕੁਛ ਇੱਦਾਂ ਦੀ ਗੱਲ ਹੋਈ ਅੰਦਰ ਨਹੀਂ ਜੀ ਕੋਈ ਗੱਲ ਨਹੀਂ ਹੋਈ ਜੀ ਜੇ ਤੁਸੀਂ ਕੀ ਕੰਮ ਕਰਦੇ ਹੋ ਬਾਈ ਜਸਵਿੰਦਰ ਦੁਕਾਨ 'ਤੇ ਲੱਗੇ ਹੋਏ ਸ਼ੋਪ 'ਤੇ ਸਪਰੇ ਵਾਲੀ ਦੁਕਾਨ 'ਤੇ ਸਪਰੇ ਵਾਲੀ ਦੁਕਾਨ 'ਤੇ ਲੱਗੇ ਹੋਏ ਇੱਥੇ ਮੈਂ ਦਰਸ਼ਕਾਂ ਨੂੰ ਵੀ ਇਹ ਦੱਸਣਾ ਚਾਹੂੰਗਾ ਵੀ ਅਸੀਂ ਰਮਨਦੀਪ ਸਿੰਘ ਦੇ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦੇ ਫਾਦਰ ਸਾਹਿਬ ਵੀ ਉੱਥੇ ਸੀਗੇ ਦਿੱਲੀ ਧਰਨੇ ਦੇ ਉੱਤੇ ਉਹਨਾਂ ਦੇ ਨਾਲ ਉਹਨਾਂ ਦੇ ਘਰ ਜਾ ਕੇ ਗੱਲਬਾਤ ਕਰਾਂਗੇ ਪਰ ਅਸਲ ਦੇ ਵਿੱਚ ਇਹ ਜਿਹੜੀਆਂ ਸਟੋਰੀਆਂ ਅਸੀਂ ਕਰ ਰਹੇ ਹਾਂ ਇਹ ਸਟੋਰੀਆਂ ਦਾ ਮਕਸਦ ਇਹ ਆ ਵੀ ਜਿਹੜੇ ਨੌਜਵਾਨ ਅੰਦਰ ਨੇ ਜੇ ਉਹਨਾਂ ਦਾ ਨਹੀਂ ਰਾਬਤਾ ਹੋਇਆ ਤਾਂ ਉਹ ਆਪਣਿਆਂ ਦੇ ਨਾਲ ਰਾਬਤਾ ਕਰ ਸਕਣ ਜਾਂ ਜਿਨ੍ਹਾਂ ਦਾ ਰਾਬਤਾ ਹੋਇਆ ਗਾ ਜਿਹੜੇ ਵਕੀਲ ਸਾਹਿਬ ਕੋਲ ਇਹਨਾਂ ਦਾ ਕੇਸ ਆ ਉਹਨਾਂ ਦੇ ਨਾਲ ਕੋਈ ਸੰਪਰਕ ਕੀਤਾ ਜਾਵੇ ਜਾਂ ਕਿਸਾਨ ਜਥੇਬੰਦੀਆਂ ਦੇ ਨਾਲ ਸੰਪਰਕ ਕੀਤਾ ਜਾਵੇ ਹਾਂਜੀ ਹੋਰ ਦੱਸਣੀ ਚਾਹੁੰਦਾ ਸੀ ਤੁਸੀਂ ਰਮਨਦੀਪ ਦੀ ਵੀ ਇੰਟਰਵਿਊ ਸੁਣੀ ਹੋਊਗੀ ਉਦੋਂ ਨਾ ਇਹਨਾਂ ਮੁੰਡਿਆਂ ਨੂੰ ਥਾਣੇ ਦੇ ਵਿੱਚ ਦੇਖੋ ਵੀ ਕਿੱਡਾ ਭਰਮ ਭੁਲੇਖਾ ਪਾਇਆ ਜਾਂਦਾ ਪਹਿਲੀ ਗੱਲ ਤਾਂ ਇਹ ਦੇਖੋ ਵੀ ਖਾਲਿਸਤਾਨੀ ਲੱਗਦੇ ਨੇ ਇਹਨਾਂ ਨੂੰ ਖਾਲਿਸਤਾਨੀ ਕਿਹਾ ਗਿਆ ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਕਿਸੇ ਦਾ ਨਾਂ ਹੀ ਲੈ ਦਿਓ ਸਾਨੂੰ ਇਹ ਲਗਭਗ ਕਈ ਵਾਰ ਪੁੱਛੇਗਾ ਜੀ ਮਤਲਬ ਸਾਨੂੰ ਕਿਸੇ ਨੇ ਰੁਪਈਏ ਦੇ ਕੇ ਭੇਜਿਆ ਜਾਂ ਵੀ ਕਿਸੇ ਹੋਰ ਮਤਲਬ ਕਿਸੇ ਵੱਡੇ ਲੀਡਰ ਨੇ ਜਾਂ ਜਿਵੇਂ ਵੀ ਹੈ ਵੀ ਜਾਂ ਖੁਦ ਦੇ ਕਹਿਣ 'ਤੇ ਆਏ ਹੋ ਲਗਭਗ ਕਈ ਵਾਰ ਪੁੱਛੇਗਾ ਜੀ ਜਿੰਨਾ ਤੱਕ ਜੇਲ੍ਹ 'ਚ ਅੰਦਰ ਨਹੀਂ ਜਾਏ ਗਏ ਸਾਨੂੰ ਇਹ ਚੀਜ਼ਾਂ ਕਈ ਵਾਰ ਪੁੱਛੀ ਗਈਆਂ ਜੀ ਇੱਦਾਂ ਦਾ ਕੁਛ ਕਿਹਾ ਗਿਆ ਵੀ ਖਾਲਿਸਤਾਨੀ ਜਾਂ ਇੱਦਾਂ ਇੱਦਾਂ ਦੀਆਂ ਕੋਈ ਗੱਲਾਂ ਹਾਂਜੀ ਮਤਲਬ ਸਾਨੂੰ ਦੱਸੀ ਇਹਨਾਂ ਨੂੰ ਜੀ ਕਈ ਵਾਰ ਪੁੱਛੇ ਗਏ ਚੀਜ਼ਾਂ ਜੀ ਸਾਰੀਆਂ ਜੇਲ੍ਹ 'ਚ ਵੀ ਅਤੇ ਥਾਣੇ 'ਚ ਵੀ ਮਤਲਬ ਹਾਂਜੀ
सेवा भावना करे खोआ लेके जावे लकड़ा दी सेवा करे जा कोई पानी लेके जावे ओनू कह देना भी तू खालिस्तानी हुण तां तुसीं बई जी मीडिया वाले तुसीं भी जानकार हो हुण तुसीं दसो भी जिहड़ा बंदा सरदूलगढ़ नहीं लंघिया बोल नहीं सकदा जी वो खालिस्तानी हो सकदा जी जी हाँ जी ते वो तुसीं बाकी रमनदीप मुंडा आ जाऊ जी तुसीं सारी उहदे तों सुनी सकदे हो जी तुहानूं दस दूँ जी हुण गल्लबात उह जी जिहड़ी तुहाडी बई इंटरव्यू की गल कर रहे ने मीडिया नाल इह कित्थे होई सीगी कदों होई इह इंटरव्यू जी असीं जेल दे विचों बाहर निकले बाहर निकले ते हाड़ दे बाहर जी उदों होई जी सो दोस्तों इह इक जिहड़ी सच्चाई सीगी नौजवान किवें अंदर जांदे ने उत्थे इह की करन गए सी किवें इहनां नूं पुलिस फड़दी आ इत्थे वड्डी गल इह भी देखण योग आ भी इह नौजवान पुलिस वालिआं कोले राह पुछण खुद चले गए जे इह कोई शरारती अंसर होण जां इह अत्तवादी होण जां इह कोई इहो जिहे संगठन दे नाल संबंध रखदे होण जिहड़े संगठनां तों देश नूं खतरा गा की ये पुलिस दे कोले जाणगे की ये प्रशासन दे कोले आप जाणगे तुसीं आप सानू जवाब दिओ ये गल्लां दे तुहानूं लगदा गा भी ये जिहड़े दो नौजवान आ इन्हां दी तां उम्र भी हजे बहुत छोटी आ 23 सालां दी उम्र आ तुहाडी किन्नी आ बई 20 सालां दा नौजवान आ तुसीं देख सकदे हो ते घर दे हालात तुसीं देख सकदे हो जसविंदर सिंह दे बाप दा साया नहीं सिर दे उत्ते ते इन्हां दी तरह कई नौजवान उत्थे जेलां दे विच जां थाणियां दे विच बंद ने हालांकि लीगल पैनल आ जिहड़ा जथेबंदियां वल्लों भी बनाया गया ते असीं भी कोशिश करांगे अपने अदारे वल्लों भी इन्हां नौजवानां दे घरां तक पहुँच कीती जावे जां उन्हां घरां तक पहुँच कीती जावे जिहड़े नौजवान हजे जेलां दे विच ने जिहड़े हजे बाहर नहीं आए एक निक्की जी रिपोर्ट सी असीं अगली मुलाकात दे विच जो जिहड़ा लड़का गा इही पिंड दा जटाणा कलां दा रमनदीप सिंह उहदे घरे जा के उहदे नाल गल्लबात करांगे वो तो जाणांगे भी की गल आ जिहड़े होर नौजवान आ उन्हां दे नाल की वापरिया गा जां की कुछ पुलिस ने उन्हां नूं पुछिया गा जां कोई तकलीफ उन्हां नूं पुलिस ने दित्ती आ जां की सच्चाई आ सारी इह तुसीं अपना समां दित्ता तुहाडा धन्नवाद जी।